वीडियो आई है उस सीन कदा देखो। देखो जी वीडियो तो अमृतपाल जी ने मैं लगता भी ये दसन की जी कोशिश की है कि मैं फड़िया नहीं गया मैं बाहर हाँ, इस गल नाल सरकार नूं भी चुनौती है प्रशासन नूं भी इस गल की चुनौती है तो ये गल क्लीयर हो गई है। वो वीडियो किस तरह की है कि हालात जो मैं नहीं ये बारे कह सकता पर जो उन्होंने कहा कि मैं पकड़िया नहीं गया मैं चढ़ती गला जा SGPC अमृतपाल सिंह के नाल खड़ी है जिस तरह के नाल जो वतीरा इस वेल्ले सरकार का है और पुलिस प्रशासन का कि SGPC का की स्टैंड है। पिछले समय के अमृतपाल जी की रिहाई फड़ गिरफ़्तार करने के नाम हेठ पंजाब के अंदर जो नौजवान से तशद्दुद किया गया नजायज़ गिरफ़्तारियां की गई उस दे असीं डट के खिलाफ हाँ। अकाल तख्त साहब ने श्रोमणी कमेटी को हुक्म लाया कि जेड़े लोगों के केस दर्ज किया गया जां उन्हां नूं फड़ के बाहरली जेल च किया गया उन्होंने कानूनी चाराजोई करने वास्ते श्रोमणी कमेटी वकील करे और जिहड़े बंदे फड़े गए उन्हां नूं छड्डण वास्ते अप्रोच करे। उन्हां नूं असीं अप्रोच भी की आ अज पता लगा कि इन्हें लोग छड़े गए ने चंगी गल आ माड़ी गल। ग्रेवल साहब जिस ढंग दे नाल जो हुण तक हो चुके अमृतपाल सिंह नूं लैके जो बयान सामने आए ने जो मीडिया दे विच चर्चावां ने जो पुलिस प्रशासन कह रही है सबूतों के आधार पर NSA लाता सब कुछ करता कि SGPC दा इस वेले की स्टैंड है कि भाई अमृतपाल सिंह दे नाल खड़े ने वो इस गल नूं जायज मानते ने या की तुहाडा। देखो इस गल का फैसला तो आने वाले दिनों में कोर्टा करनगियां जो उहदे ते दोष लाए गए ने वो दोष किन्ने सच्चे ने किन्ने झूठे ने यह तो आने वाला समा दसेगा। जिहड़ा उन्हां दी कानूनी सहायता देण दी गल है वो श्रोमणी कमेटी दी करेगी चाहे अमृतपाल जी हुण चाहे कोई होर लोक हो। जिस ढंग दे नाल अग्रवाल साहब अमृतपाल सिंह दी वीडियो आउंदी है उस च ओह एक बेनती करदा है कि एक जिहड़ी सरबत खालसा जिहड़ा बुलाया जावे ते जिहड़े बंदी सिंह बनाए गए ने एक साहब दे जिस ढंग दे नाल गिरफ्तारियां कीतियां गईआं नौजवानां दीआं ते उहनां नूं छडाउण दे लई एक रणनीति बनाई जावे एक खालसा विही शुरू कीती जावे कि तुसीं इस गल दे नाल इतफाक रखदे हो क्योंकि सरबत खालसे दी गल जदों आउंदी है तो उदों एक कथाकथित जिहड़ा सरबत खालसे दा जदों बीते दिन सभा होंदी है तो उहदे विच जिहड़ा भाई जगतार सिंह हवारा नूं बना दिता कि इस पूरे मामले नूं किस तरह देखदे हो। देखो जी सरबत खालसा की परंपरा जिहड़ी आ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੀ ਸਰਬੱਤ ਖਾਲਸਾ ਹੁੰਦਾ ਤੇ ਸਰਬੱਤ ਖਾਲਸਾ ਬੁਲਾਉਣ ਦਾ ਅਧਿਕਾਰ ਵੀ ਸ਼੍ਰੋਮਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੈ। ਪਿੱਛੇ ਸਰਬੱਤ ਖਾਲਸੇ ਕਿੱਥੇ ਹੋਏ ਕੌਣ ਉਹਦੇ ਜਥੇਦਾਰ ਬਣੇ ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਇਹਦੇ ਲਈ ਇੱਕ ਅੰਮ੍ਰਿਤਪਾਲ ਸਿੰਘ ਇੱਕ ਸਿੱਖ ਹੈ ਉਹ ਸਿੱਖ ਨੇ ਆਪਣੀ ਇੱਕ ਵਿਚਾਰ ਦਿੱਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਜੇ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਹੈ ਕਿ ਉਹ ਇਸ ਗੱਲ ਨੂੰ ਕਿਸ ਲੈਵਲ ਤੱਕ ਲੈਂਦੇ ਆ ਚਾਹੀਦਾ ਨਹੀਂ ਚਾਹੀਦਾ ਇਸ ਗੱਲ ਲਈ ਜਥੇਦਾਰ ਸਾਹਿਬ ਵੀ ਦੱਸਣਗੇ ਕਿਉਂਕਿ ਸਰਬੱਤ ਖਾਲਸਾ ਬੁਲਾਉਣ ਦਾ ਅਧਿਕਾਰ ਜਥੇਦਾਰ ਸਾਹਿਬ ਨੂੰ ਹੀ ਆ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੇ ਅੱਜ ਅੰਮ੍ਰਿਤਪਾਲ ਸਿੰਘ ਜਿੱਦਾਂ ਕੱਲ੍ਹ ਕਿਹਾ ਗਿਆ ਸੀ ਕਿ ਇੱਥੇ ਆ ਕੇ ਪੇਸ਼ ਹੋਣਗੇ ਅਤੇ ਇੱਥੇ ਆ ਕੇ ਗ੍ਰਿਫਤਾਰੀ ਦੇ ਸਕਦੇ ਨੇ ਜਾਂ ਕਿਸੇ ਜਿਹੜੀਆਂ ਚਰਚਾਵਾਂ ਰਹੀਆਂ ਉਸ ਨੂੰ SGPC ਕਿਸ ਤਰ੍ਹਾਂ ਦੇਖਦੀ ਹੈ ਕਿ ਅਗਰ ਅੱਜ ਉਹ ਗ੍ਰਿਫਤਾਰੀ ਦਿੰਦੇ ਨੇ ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਕਹਿੰਦਾ ਕਿ ਅਗਰ ਗ੍ਰਿਫਤਾਰੀ ਦਿੰਦੇ ਨੇ ਤਾਂ ਅਸੀਂ ਸਵਾਗਤ ਕਰਦੇ ਹਾਂ ਅਤੇ ਅਸੀਂ ਜਿਹੜੀ ਹੈ ਕੋਈ ਵੀ ਕਿਸੇ ਤਰ੍ਹਾਂ ਦੀ ਵਧੀਕੀ ਨਹੀਂ ਕਰਾਂਗੇ ਉਹਨਾਂ ਦੇ ਨਾਲ। ਦੇਖੋ ਜੀ ਇਹ ਅੰਮ੍ਰਿਤਪਾਲ ਜੀ ਦੇਖਣ ਦੇ ਜਿਹੜੇ ਪੁਲਿਸ ਨੇ ਜਿਨ੍ਹਾਂ ਨਾਲ ਉਹਨਾਂ ਨੇ ਤਾਲਮੇਲ ਕੀਤਾ ਹੋਊਗਾ ਕਿ ਮੈਂ ਗ੍ਰਿਫਤਾਰੀ ਤਾਂ ਪੁਲਿਸ ਨੂੰ ਦੇਣੀ ਹੈ ਉਹਨਾਂ ਨੇ ਗ੍ਰਿਫਤਾਰੀ ਕੋਈ ਸ਼੍ਰੋਮਣੀ ਕਮੇਟੀ ਨੂੰ ਦੇਣੀ ਨਹੀਂ ਸੋ ਉਹਨਾਂ ਦਾ ਜੋ ਉਹਨਾਂ ਨਾਲ ਗੱਲਬਾਤ ਹੋਈ ਹੋਊਗੀ ਸਾਡਾ ਉਹਦੇ 'ਚ ਕੀ ਦਖਲ ਆ। ਅਸੀਂ ਤਾਂ ਇੱਥੇ ਇੱਕ ਯਾਤਰੂ ਸ਼ਰਧਾਲੂ ਦੇ ਤੌਰ 'ਤੇ ਕੋਈ ਵੀ ਇੱਥੇ ਆਉਂਦਾ ਕੋਈ ਵੀ ਧਰਮ ਦਾ ਆਉਂਦਾ ਕਿਸੇ ਵਰਗ ਦਾ ਵਰਣ ਦਾ ਆਉਂਦਾ ਸਾਡੇ ਲਈ ਇੱਕ ਯਾਤਰੂ ਤੇ ਸ਼ਰਧਾਲੂ ਆ ਉਹ ਆਏਗਾ ਮੱਥਾ ਟੇਕਣ ਸਾਨੂੰ ਕੀ ਇਤਰਾਜ਼ ਆ ਇੱਥੇ ਕਹਿੰਦੇ ਵੀ ਕਿ ਨਾ ਰਾਹੁਲ ਗਾਂਧੀ ਵੀ ਭੇਸ ਉਡਾ ਕੇ ਆਇਆ ਮੱਥਾ ਟੇਕਣ ਗਿਆ ਸੀ ਰੋਕ ਲਿਆ ਕਿਸੇ ਨੂੰ ਰੋਕ ਕਿਸੇ ਨੂੰ ਰੋਕਿਆ ਜਾ ਸਕਦਾ ਕੋਈ ਵੀ ਇੱਥੇ ਆਉਂਦਾ ਵਾ ਉਹ ਸਾਡੇ ਲਈ ਉਹ ਇੱਕ ਯਾਤਰੂ ਦੇ ਤੌਰ 'ਤੇ ਸਤਿਕਾਰਯੋਗ ਆ ਉਹਨੇ ਸਿਲੰਡਰ ਕਰਨਾ ਕਿਹਨੂੰ ਕਰਨਾ ਕਦੋਂ ਕਰਨਾ ਕਿੱਦਾਂ ਦਾ ਕਰਨਾ ਕੀ ਸ਼ਰਤਾਂ ਰੱਖਣੀਆਂ ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਅੱਜ ਦੇ ਵੱਲੋਂ ਇਹ ਕਿਹਾ ਗਿਆ ਕਿ ਅਗਰ ਕਿਸੇ ਗੱਲਬਾਤ ਦੇ ਨਾਲ ਅੰਮ੍ਰਿਤਪਾਲ ਸਿੰਘ ਜਾਂ ਇਸ ਤਰ੍ਹਾਂ ਦਾ ਮਾਹੌਲ ਵਿਗਾੜਦੇ ਨੇ ਤੇ ਪੰਜਾਬ ਸਰਕਾਰ ਦੇ ਨਾਲ ਖੜ ਕੇ ਉਹ ਇਸ ਪੂਰੇ ਮਾਮਲੇ ਨੂੰ ਦੇਖਣਗੇ। ਅਮਿਤ ਸ਼ਾਹ ਦਾ ਇਹ ਬਿਆਨ ਸੀ ਕੱਲ ਦਾ ਕਿ ਅਸੀਂ ਅਗਰ ਕਿਸੇ ਤਰ੍ਹਾਂ ਦਾ ਮਾਹੌਲ ਅਗਰ ਵਿਗੜਦਾ ਤਾਂ ਅਸੀਂ ਖੁਦ ਇੰਟਰਫੇਰਿੰਗ ਕਰਾਂਗੇ ਤੇ ਪੰਜਾਬ ਦੇ ਮਾਹੌਲ ਨੂੰ ਕਿਸੇ ਵੀ ਸੂਰਤ ਵਿਗੜਨ ਨਹੀਂ ਦਿੱਤਾ ਜਾਏਗਾ ਚਾਹੇ ਕੋਈ ਵੀ ਸੰਸਥਾ ਦਾ ਮੁਖੀ ਹੋਵੇ। ਅਸੀਂ ਚਾਹਾਂਗੇ ਕਿ ਤੁਸੀਂ ਪੰਜਾਬ ਵੱਲੀ ਧਿਆਨ ਦਿਓ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਵੱਲ ਧਿਆਨ ਦੇਣ ਵਾਕਈ ਮਾਹੌਲ ਨਾ ਖਰਾਬ ਕਰਨ। ਇੱਥੇ ਮਾਹੌਲ ਕੌਣ ਖਰਾਬ ਕਰ ਰਿਹਾ ਇੱਥੇ ਸਰਕਾਰ ਕਰ ਰਹੀ ਹੈ ਜਾਂ ਕੋਈ ਲੋਕ ਕਰ ਰਹੇ ਨੇ ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਸਿੱਖਾਂ ਲਈ ਉਹੀ ਕਹਿੰਦੇ ਬਲਬਲਾ ਵਾ ਸਿੱਖਾਂ ਨੇ ਦੇਸ਼ ਦੇ ਲਈ ਬਹੁਤ ਸਾਰਾ ਕੰਮ ਕੀਤਾ ਦੇਸ਼ ਨੂੰ ਬਣਾਇਆ ਦੇਸ਼ ਨੂੰ ਉਸਾਰਿਆ ਦੇਸ਼ ਨੂੰ ਬਚਾਇਆ ਅੱਜ ਦੇਸ਼ ਨੂੰ ਖੜ੍ਹਾ ਰੱਖਿਆ ਜੋ ਸਿੱਖਾਂ ਦਾ ਵੱਡਾ ਰੋਲ ਹੈ। ਸੋ ਇਸ ਕਰਕੇ ਅਮਿਤ ਸ਼ਾਹ ਨੂੰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਜਿਹੜਾ ਪੰਜਾਬ ਦੇ ਹਾਲਾਤ ਨੇ ਇਹਨਾਂ ਨੂੰ ਸਮਝਣ ਅਤੇ ਜਿਹੜੇ ਇੱਥੋਂ ਦੀ ਸਰਕਾਰ ਦੀਆਂ ਨਲਾਇਕੀਆਂ ਕਰਕੇ ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋਇਆ ਉਸ ਮਾਹੌਲ ਨੂੰ ਸੁਲਝਾਉਣ ਦੇ ਵਾਸਤੇ ਆਪਣਾ ਦਖਲ ਦੇ। SGPC ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੋਈ ਅਪੀਲ ਕਰਨਾ ਚਾਹੁੰਦੀ ਹੈ ਕਿ ਸਾਹਮਣੇ ਆਉਣ ਜਾਂ ਕਿਸੇ ਤਰ੍ਹਾਂ ਦੇ ਨਾਲ ਤੁਹਾਡਾ ਸਟੈਂਡ ਕੀ ਹੈ ਇਸ ਨੂੰ ਲੈ ਕੇ ਤੁਸੀਂ ਕੋਈ ਅਪੀਲ ਕਰਨਾ ਚਾਹੋਗੇ ਸਾਡੇ ਕਹਿਣ ਦੇ। ਦੇਖੋ ਜੀ ਬੜੇ ਚੰਗੇ ਸਮਝਦਾਰ ਇੱਕ ਜਥੇਬੰਦੀ ਚਲਾ ਰਹੇ ਸੀ ਉਹਨਾਂ ਨੂੰ ਪਤਾ ਵਾ ਕਿ ਉਹਨਾਂ ਨੇ ਕੀ ਕਰਨਾ
ਉਹ ਆਪਣੇ ਤੌਰ 'ਤੇ ਉਹਨਾਂ ਦਾ ਫੈਸਲਾ ਹੈ। SGPC ਇਸ ਗੱਲ ਦੇ ਵਿੱਚ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ? ਦੇਖੋ, ਜਿਹੜੀ ਉਸ ਦਿਨ ਮੀਟਿੰਗ ਵਿੱਚ ਕੋਈ ਵਿਚਾਰ ਆਏ ਸੀ, ਉਸ ਵਿਚਾਰ 'ਚ ਇਹ ਵੀ ਗੱਲ ਸੀ ਕਿ ਉਹਨਾਂ ਨੂੰ ਸਾਹਮਣੇ ਆ ਕੇ ਫੇਸ ਕਰ ਲੈਣਾ ਚਾਹੀਦਾ। ਕਿ ਕਿਸੇ ਤਰ੍ਹਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਹੈ? ਨਹੀਂ, ਪਰਿਵਾਰ ਦੇ ਨਾਲ ਕੋਈ ਗੱਲ ਕਿਸੇ ਤਰ੍ਹਾਂ ਦੇ ਪਰਿਵਾਰ ਦੇ ਨਾਲ ਜਾਂ ਕਿਸੇ ਹੋਰ ਤਰ੍ਹਾਂ ਦੇ ਨਾਲ ਕਿਸੇ ਹੋਰ ਮਾਧਿਅਮ? ਸਾਡਾ ਪਰਿਵਾਰ ਦੇ ਨਾਲ ਇਸ ਕਰਕੇ ਸੰਪਰਕ ਬਣਾਇਆ ਸੀ ਕਿ ਜਿਹੜੀ ਸਾਨੂੰ ਜਹਿਦਰ ਸਾਹਿਬ ਨੇ ਹੁਕਮ ਲਾਇਆ ਸੀ ਕਿ ਉਹਨਾਂ ਨੂੰ ਕਾਨੂੰਨੀ ਸਜ਼ਾ ਦੇਣੀ ਹੈ, ਉਸ ਗੱਲ ਲਈ ਅਸੀਂ ਉਹਨਾਂ ਤੱਕ ਪਹੁੰਚ ਕੀਤੀ ਸੀ। ਉਹਨਾਂ ਨੇ ਗ੍ਰਿਫਤਾਰੀ ਦੇਣੀ ਜਾਂ ਨਹੀਂ ਦੇਣੀ, ਕੀ ਕਰਨੀ, ਇਹਦੇ ਨਾਲ ਸਾਡਾ ਕੋਈ ਸਾਡੇ ਚੈਨਲ ਦੇ ਮਾਧਿਅਮ ਨਾਲ, ਕਿਉਂਕਿ ਜਿੱਥੇ ਵੀ ਅਵੰਤਪਾਲ ਸਿੰਘ ਹੋਣਗੇ ਉਹਨਾਂ ਦੇ ਪਰਿਵਾਰ ਵਾਲੇ ਹੋਣਗੇ, ਇਸ ਗੱਲ ਨੂੰ ਤੁਹਾਡੀ ਪੂਰਾ ਜਿਹੜਾ ਬਿਆਨ ਹੈ ਉਸ ਨੂੰ ਦੇਖਣਗੇ ਕਿ ਹੁਣ ਤੁਸੀਂ ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋਗੇ ਕਿ ਸਾਹਮਣੇ ਆਉਣ ਜਾਂ ਕਿਸੇ ਤਰ੍ਹਾਂ ਦੇ ਨਾਲ SGPC ਵੱਲੋਂ ਤੁਸੀਂ ਇੱਕ ਮੈਂਬਰ ਹੋ, ਇੱਕ ਚੁਣੇ ਹੋਏ ਮੈਂਬਰ ਹੋ, ਤਾਂ ਕੀ ਤੁਸੀਂ ਹੁਣ ਇਹ ਕੋਈ ਉਹਨਾਂ ਨੂੰ ਅਪੀਲ ਕਰਨਾ ਜਾਂ ਅਪੀਲ ਕਰਨੀ ਚਾਹੋਗੇ? ਮੈਂ ਫਿਰ ਇਹ ਗੱਲ ਕਹਿਣਾ ਕਿ ਉਹਨਾਂ ਦੇ ਘਰ ਦੇ ਅਤੇ ਉਹਨਾਂ ਦੇ ਸਾਥੀ ਦੇ ਅੰਮ੍ਰਿਤਪਾਲ ਜੀ ਆਪਣੇ ਆਪ ਦੇ ਵਿੱਚ ਬੜੇ ਸਮਰੱਥ ਨੇ, ਜੋ ਉਹ ਠੀਕ ਸਮਝਦੇ ਆ ਉਹ ਕਰਨ, ਸਾਨੂੰ ਉਸ ਗੱਲ ਵਿੱਚ ਦਖਲ ਦੇਣ ਦੀ ਮੈਨੂੰ ਲੱਗਦਾ ਲੋੜ। ਜੋ ਹੁਣ ਤੱਕ ਹੋਇਆ ਤੁਸੀਂ ਇਹਦੇ ਨਾਲ ਸਹਿਮਤ ਹੋ ਕਿ ਠੀਕ ਰਿਹਾ ਜਾਂ ਫਿਰ ਕਿਸੇ ਤਰ੍ਹਾਂ ਦੇ ਨਾਲ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਕਮੀ ਰਹੀ? ਪੁਲਿਸ ਨੇ ਨੌਜਵਾਨਾਂ ਨੂੰ ਨਜਾਇਜ਼ ਫੜਿਆ, ਉਹਨਾਂ ਨੂੰ ਡਰਾਇਆ, ਧਮਕਾਇਆ, ਸਿੱਖਾਂ ਨੂੰ ਬਦਨਾਮ ਕਰਨ ਲਈ ਇੱਥੇ ਜਿਹੜੇ ਹਿਸਟਰੀ ਦੇ ਝੰਡੇ ਆ ਉਹਨਾਂ ਝੰਡਿਆਂ ਨੂੰ ਦਿਖਾ ਕੇ ਖਾਲਿਸਤਾਨੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਸਾਰਾ ਕੁਛ ਮਾੜਾ ਹੋਇਆ। ਜਿਹੜਾ ਕੁਛ ਉਹਨਾਂ 'ਤੇ ਹੁਣ ਕੇਸ ਦਰਜ ਕੀਤਾ ਗਿਆ, ਕੋਰਟ ਹੁਣ ਉਹਦਾ ਫੈਸਲਾ ਕਰੇਗੀ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕਾਨੂੰਨੀ ਸਜ਼ਾ ਦੇਗੀ।